ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰੋ, ਵੀਡੀਓ ਦੇ ਨੀਚੇ ਦਿੱਤੇ ਗਏ ਲਾਲ ਰੰਗ ਦੇ ਬਟਨ ਤੇ ਕਲਿੱਕ ਕਰਕੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਜੀ। ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਲਈ ਨੋਟੀਫਿਕੇਸ਼ਨ ਬੈਲ ਆਈਕਨ ਤੇ ਕਲਿੱਕ ਕਰਕੇ ਉਹਨੂੰ ਆਲ ਤੇ ਕਰਕੇ ਪ੍ਰੈਸ ਕਰ ਲਓ ਜੀ, ਜੋ ਕਿ ਨਵੀਆਂ ਵੀਡੀਓ ਤੁਸੀਂ ਸਭ ਤੋਂ ਪਹਿਲਾਂ ਦੇਖ ਸਕੋ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਜਿਵੇਂ ਕਿ ਟਰੈਕਟਰ ਦੀ ਵੀਡੀਓ ਜਾਂ ਕੋਈ ਹੋਰ ਵੀਡੀਓ ਜਿਵੇਂ ਕਿ ਆਪਾਂ ਸਟੈਂਡ ਟਰਾਈਬੋਰਡ ਤੇ ਆਪਾਂ ਬਣਾਉਂਦੇ ਆ, ਉਹ ਆਪਾਂ ਤੁਹਾਨੂੰ ਅੱਜ ਪੈਪਾਂ 'ਚ ਟਰਾਈਬੋਰਡ ਬਣਾਉਣਾ ਸਿਖਾਵਾਂਗੇ। ਜਿਹੜੇ ਆਪਣੇ ਕੋਲ ਪੈਪ ਨੇ, ਇਹ ਆਪਣੇ ਕੋਲ ਪੈਪਾਂ ਦੇ ਲੱਗਣ ਵਾਲੀਆਂ ਸਾਰੀਆਂ ਜੁਗਾੜ ਆਪਣੇ ਕੋਲ ਸਾਰਾ। ਅੱਜ ਆਪਾਂ ਤੁਹਾਨੂੰ ਇਹਦੇ ਵਿੱਚ ਟਰਾਈਬੋਰਡ ਬਣਾਉਣਾ ਸਿਖਾਵਾਂਗੇ ਐਂਡ ਚੰਗੀ ਤਰ੍ਹਾਂ ਟਰਾਈਬੋਰਡ ਆਪਾਂ ਨੂੰ ਬਣਾਵਾਂਗੇ।